ਮੈਂ ਅਕਸਰ ਤੁਹਾਨੂੰ ਵੀਡੀਓ ਚ ਕਹਿ ਚੁੱਕਾ ਹੋਇਆ ਕਿ ਦੋਸਤੋ ਜੇ ਵੀਜ਼ੇ ਆਉਂਦੇ ਆ ਤਾਂ ਵੀਜ਼ੇ ਰਿਫਿਊਜ਼ ਵੀ ਹੁੰਦੇ ਆ। ਸਾਡੇ ਕੋਲੋਂ ਵੀਜ਼ਾ ਰਿਫਿਊਜ਼ ਹੋਇਆ ਸੀ ਇਹਨਾਂ ਦਾ, ਅਰਵਿੰਦਰ ਜੀ ਦਾ, ਦੋਹਾਂ ਦਾ ਵੀਜ਼ਾ ਅਸੀਂ ਅਪਲਾਈ ਕੀਤਾ। ਸਾਡੇ ਤੋਂ ਪਹਿਲਾਂ ਹੀ ਕਿਸੇ ਹੋਰ ਕੋਲ ਰਿਫਿਊਜ਼ ਹੋ ਕੇ ਆਏ ਸੀ, ਅਸੀਂ ਅਪਲਾਈ ਕੀਤਾ ਰਿਫਿਊਜ਼ ਹੋ ਗਿਆ। ਤੇ ਇਹਨਾਂ ਦੇ ਵਰਡਿੰਗ ਸੀਗੇ ਭਾਜੀ ਇੱਕ ਵਾਰੀ ਰਿਫਿਊਜ਼ ਹੋਵੇ ਚਾਹੇ ਹੋਵੇ 10 ਵਾਰੀ, ਮੈਂ ਵੀਜ਼ਾ ਤੁਹਾਡੇ ਤੋਂ ਹੀ ਅਪਲਾਈ ਕਰਨਾ ਆ ਔਰ ਤੁਸੀਂ ਹੀ ਮੈਨੂੰ ਵੀਜ਼ਾ ਲੈ ਕੇ ਦੇਣਾ। ਮੈਂ ਕਿਹਾ ਭਾਜੀ ਮੈਂ ਬੈਸਟ ਐਫਰਟਸ ਦਊਂਗਾ ਬਟ ਮੈਂ ਕਦੀ ਵੀ ਗਰੰਟੀ ਤਾਂ ਦਿੱਤੀ ਆ ਤੇ ਨਾ ਮੈਂ ਦਊਂਗਾ। ਐਂਡ ਹੀ ਇਜ਼ ਵੈਰੀ ਮੱਚ ਹੈਪੀ, ਅੱਜ ਆਫਿਸ ਆਏ ਹੋਏ ਨੇ, ਬਾਕੀ ਗੱਲਾਂ ਸਾਂਝੀਆਂ ਕਰਦੇ ਸਰ ਨਾਲ। ਕਿੰਨੇ ਖੁਸ਼ ਹੋ ਅੱਜ? ਸਰ ਬਹੁਤ ਖੁਸ਼ ਹਾਂ ਜੀ। ਕਿਵੇਂ ਰਿਹਾ ਐਕਸਪੀਰੀਅੰਸ ਸਰ ਵੀਜ਼ਾ ਹੱਬ ਇਮੀਗ੍ਰੇਸ਼ਨ ਦਾ? ਸਰ ਬਹੁਤ ਵਧੀਆ ਸਰ, ਮੈਂ ਆਪਣਾ ਯੂਟਿਊਬ ਤੋਂ ਤੁਹਾਡੀਆਂ ਵੀਡੀਓ ਵੇਖ ਕੇ ਇੱਥੇ ਤੱਕ ਪਹੁੰਚਿਆ। ਓਕੇ। ਤੇ ਸਰ ਪਹਿਲਾਂ ਵੀ ਇੱਕ ਮੈਂ ਇੱਕ ਦੋ ਥਾਵਾਂ ਤੇ ਗਿਆ ਸੀ, ਉੱਥੋਂ ਮੈਂ ਰਿਫਿਊਜ਼ ਹੋ ਗਿਆ ਸੀ ਤੇ ਤੁਹਾਡਾ ਸਰ ਤੁਸੀਂ ਮੈਨੂੰ ਕਿਹਾ ਕਿ ਪਹਿਲਾਂ ਆਪਣੀਆਂ ਬੈਂਕ ਸਟੇਟਮੈਂਟ ਮੇਨਟੇਨ ਕਰੋ ਤੇ ਉਹ ਤੋਂ ਬਾਅਦ ਮੇਰੇ ਕੋਲ ਆਇਆ। ਤੁਸੀਂ ਏਦਾਂ ਨਹੀਂ ਕੀਤਾ ਕਿ ਆ ਲਿਆਓ ਪਾਸਵਰਡ ਦਿਓ ਮੈਨੂੰ ਤੇ ਆਪਣੀ ਫੀਸ ਦਿਓ ਤੇ ਆਪਣਾ ਕੰਮ ਕਰਾਓ ਤੇ ਬਾਕੀ ਮੈਂ ਜਿੰਨਿਆਂ ਕੋਲ ਗਿਆ ਉਹਨਾਂ ਨੇ ਕਿਹਾ ਤੁਹਾਡਾ ਕੰਮ ਹੋ ਜਾਏਗਾ, ਪਾਸਵਰਡ ਦਿਓ ਸਾਨੂੰ। ਤੇ ਪਰ ਤੁਸੀਂ ਏਦਾਂ ਨਹੀਂ ਕੀਤਾ, ਤੁਸੀਂ ਹਰ ਇੱਕ ਨੂੰ ਅਵੇਅਰ ਕਰਦੇ ਹੋ ਕਿ ਆਪਣੀਆਂ ਪਹਿਲਾਂ ਬੈਂਕ ਵਿੱਚ ਸਟੇਟਮੈਂਟਾਂ ਬਣਾਓ, ਉਹਨੂੰ ਮੇਨਟੇਨ ਕਰੋ, ਫਿਰ ਮੇਰੇ ਕੋਲ ਆਓ। ਤੁਹਾਨੂੰ ਇਹਦਾ ਕੋਈ ਲਾਲਚ ਨਹੀਂ, 5-6 ਮਹੀਨੇ ਲੱਗ ਜਾਣ, 5 ਸਾਲ ਲੱਗ ਜਾਣ, ਤੁਹਾਨੂੰ ਲੋਕਾਂ ਵਾਂਗੂ ਨਹੀਂ ਕਿ ਲਿਆਓ ਪਾਸਵਰਡ ਦਿਓ ਤੇ ਸਾਡੇ ਕੋਲ ਕੰਮ ਕਰਾਓ। ਬਿਲਕੁਲ ਹਾਂਜੀ। ਤੇ ਇੱਦਾਂ ਹੀ ਤੁਹਾਡੇ ਕਹਿਣ ਤੇ ਮੈਂ 6 ਮਹੀਨੇ ਸਟੇਟਮੈਂਟਾਂ ਬਣਾਈਆਂ, ਉਸ ਤੋਂ ਬਾਅਦ ਫਿਰ ਤੁਸੀਂ ਮੇਰਾ ਵੀਜ਼ਾ ਅਪਲਾਈ ਕੀਤਾ ਤੇ ਸਰ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਪਹਿਲਾਂ ਰਿਫਿਊਜ਼ ਹੋ ਗਿਆ ਸੀ ਸਾਡੇ ਤੋਂ ਵੀ। ਹਾਂਜੀ ਤੁਹਾਡੇ ਕੋਲ ਫਿਰ ਤੁਸੀਂ ਕਿਹਾ ਕਿ ਨਹੀਂ ਭਾਜੀ ਜਿੰਨੀ ਮਰਜ਼ੀ ਵਾਰੀ, ਮੈਂ ਜਿੰਨੀ ਵਾਰੀ ਮਰਜ਼ੀ ਸਰ, ਮੈਂ ਇੱਕੋ ਦਰ ਲੱਭਾ, ਮੈਂ ਹੋਰ ਦਰ ਤੇ ਨਹੀਂ ਜਾਣਾ ਤੇ ਮੈਨੂੰ ਤੁਹਾਡੇ ਵਿਸ਼ਵਾਸ ਹੈ ਤੇ ਮੈਂ ਤੁਹਾਡੇ ਕੋਲ ਵੀਜ਼ਾ ਲਗਾਉਣਾ ਹੈ। ਇਸ ਕਰਕੇ ਸਰ ਤੁਸੀਂ ਮੇਰਾ ਵਿਸ਼ਵਾਸ, ਪਰਮਾਤਮਾ ਦਾ ਡਿਫ ਸੁਣੀ ਸਰ। ਹਾਂਜੀ ਹਾਂਜੀ। ਐਂਡ ਬਹੁਤ ਮਿਹਨਤ ਕੀਤੀ ਤੁਸੀਂ ਵੀ, ਹਾਂਜੀ ਹਾਂਜੀ, ਤੁਹਾਨੂੰ ਵੀ ਕਹਿ ਜਾਂਦਾ ਤੁਸੀਂ ਵੀ ਪ੍ਰੋਪਰ ਮਿਹਨਤ ਕਰਦੇ ਰਹੇ। ਹਾਂਜੀ ਹਾਂਜੀ ਸਰ। ਅੱਜ ਕੋਰੇ ਪਾਸਪੋਰਟ ਤੇ ਤੁਹਾਡੇ ਦੋਹਾਂ ਦੇ ਵੀਜ਼ੇ ਆ ਗਏ। ਦੋਹਾਂ ਦੇ ਵੀਜ਼ੇ ਆ ਗਏ। ਹਾਂਜੀ ਸਰ, ਅੱਜ ਬਹੁਤ ਖੁਸ਼ ਹਾਂ, ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ ਸਰ, ਮਿਹਰਬਾਨੀ ਜੀ। ਐਂਡ ਮੈਮ ਤੁਹਾਡੇ ਕੀ ਵਿਚਾਰ ਨੇ ਜੀ? ਮੇਰੇ ਲਈ ਤੇ ਸਰ ਸੱਚੀ ਇਹ ਸਰਪ੍ਰਾਈਜ਼ ਸੀ। ਅੱਛਾ, ਕੀ ਬਾਤ ਹੈ। ਮੈਂ ਬਿਲਕੁਲ ਇੰਟਰਸਟਿਡ ਨਹੀਂ ਹੈਗੀ ਸੀ ਇਸ ਚੀਜ਼ਾਂ ਦੇ ਵਿੱਚ। ਓਕੇ। ਪਰ ਇਹ ਬਹੁਤ ਚੋਰੀ ਚੋਰੀ ਮੈਨੂੰ ਪਤਾ ਚੱਲਿਆ ਕਿ 2 ਰਿਫਿਊਜ਼ ਨੇ। ਓਹੋ, ਮੈਨੂੰ ਕੋਈ ਦੱਸਿਆ ਨਹੀਂ ਮੈਂ ਕੁਝ। ਓਕੇ। ਜਿਸ ਦਿਨ ਵੀਜ਼ਾ ਆਇਆ ਉਸ ਦਿਨ ਮੈਨੂੰ ਕਹਿੰਦੇ ਫੋਨ ਕਰਕੇ ਆਪਣਾ ਵੀਜ਼ਾ ਆ ਗਿਆ। ਮੈਂ ਕਿਹਾ ਜਾਓ ਯਾਰ, ਤੂੰ ਝੂਠ ਬੋਲਦੇ ਪਿਆ, ਉਹ ਤਾਂ ਹੋ ਹੀ ਨਹੀਂ ਸਕਦਾ। ਸਰ ਮੈਂ ਐਮਡੀਐਸ ਸਟੇਟਮੈਂਟ ਮੈਂ ਸਾਰੀ ਓ ਮੈਂ ਸਮਾਂ ਕੱਲਾ ਨੇ, ਇਹਨਾਂ ਨੇ ਕੁਝ ਨਹੀਂ ਕੀਤਾ ਸਰ। ਮੈਨੂੰ ਟੋਟਲੀ ਹੀ ਸਰਪ੍ਰਾਈਜ਼ਡ ਆ, ਟੋਟਲੀ। ਮਤਲਬ ਇਹਨਾਂ ਦੇ ਡਾਕੂਮੈਂਟ ਸਾਰੇ ਮੈਂ ਬਣਾਏ। ਆਪਣਾ ਸੁਪਨਿਆਂ ਨੂੰ ਸਵੀਕਾਰ ਕਰੋ ਤੇ ਬਾਕੀ ਹੋਰ ਕਿਸੇ ਦਾ ਜਾਣ ਦਾ ਫਾਇਦਾ ਕੋਈ ਨਹੀਂ ਆ। ਉਹ ਤੁਹਾਨੂੰ ਪਾਸਵਰਡ ਰੱਖ ਲੈਂਦੇ ਆ, ਸਾਡਾ ਕੰਮ ਕਰਾ ਦਾਂਗੇ, ਕਰਾਉਂਦਾ ਕੋਈ ਨਹੀਂ ਆ। ਲੱਗ ਗਿਆ ਤੇ ਠੀਕ ਹੈ, ਨਾ ਲੱਗਿਆ ਤੁਹਾਡੀ ਫੀਸ ਕੱਟ ਲੈਂਦੇ, ਕੋਈ ਫਾਇਦਾ ਨਹੀਂ। ਇੱਥੇ ਆਓਗੇ ਭਾਵੇਂ 6 ਮਹੀਨੇ ਫਾਈਲ ਖਰਾਬ ਕਰ ਦਿੰਦੇ, ਇੱਥੇ ਆਓਗੇ ਤੁਹਾਡੇ ਸਾਰ ਦੱਸਣਗੇ, ਤੁਹਾਨੂੰ 6 ਮਹੀਨੇ ਦੇਣਗੇ ਆਪਣੇ ਫਾਈਲ ਦੇ ਪ੍ਰੋਪਰ। ਤੁਹਾਨੂੰ ਵੀ ਸਾਲ ਲੱਗ ਗਿਆ। ਚਲੋ, ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ ਸਰ, ਇਮੀਗ੍ਰੇਸ਼ਨ ਵਾਂਸ ਅਗੇਨ ਸਰ, ਮੇਰੇ ਵੱਲੋਂ ਮੇਰੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ।